हे गुरु वाह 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 हे
वाहेगुरु बगे गुरु दियो दियो वाहेगुरु बगे गुरु वाहेगुरु बगे बगे गुरु बगे गुरु वाहेगुरु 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 जप वाहेगुरु वाहेगुरु जप वाहेगुरु वाहेगुरु सारे उच्ची और उच्ची
जतो नाही। तेरा कीता जतो नाही, मैनु जोग की तोई, मैनु जोग की तोई, मैं निर्गुण यारे को गुण नाही, आपे तरस पयोई, आपे तरस पयोई, मैं निर्गुण यारे को गुण नाही, मैं निर्गुण यारे को गुण नाही, आपे तरस पयोई, आपे तरस पयोई, मैं निर्गुण यारे को गुण नाही, मैं निर्गुण यारे को गुण नाही। पया मेरा मत होई, सतगुर सज्जन मिले आ, तरस पया मेरा मत होई, तरस पया मेरा मत होई, सतगुर सज्जन मिलया, नानक नाम नाम मिले ताजीवा, तन मन तीवे हरिया,
ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਹੀਵੇਂ ਹਰਿਆ ਤਰਸ ਪਿਆ ਮੇਰੇ ਰਾਮਤ ਹੋਈ ਸਤਿਗੁਰ ਸਜਣ ਮਿਲਿਆ ਸਤਿਗੁਰ ਸਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਦੀਵਾ ਤਨ ਮਨ ਹੀਵੇ ਹਰਿਆ ਤਨ ਮਨ ਹੀਵੇ ਹਰਿਆ ਮੈਂ ਨਿਰਗੁਣਿਆ ਰੇ ਕੋ ਗੁਣ ਨਹੀਂ ਮੈਂ ਨਿਰਗੁਣਿਆ ਰੇ ਕੋ ਗੁਣ ਨਹੀਂ ਤਰਸ ਪਿਓਈ ਆਪੇ ਤਰਸ ਪਿਓਈ ਮੈਂ ਨਿਰਗੁਣਿਆ ਰੇ ਕੋ ਗੁਣ ਨਹੀਂ ਮੈਂ ਨਿਰਗੁਣਿਆ ਰੇ ਕੋ ਗੁਣ ਨਹੀਂ ਸ਼ਬਦ ਦੀ ਸਮਾਪਤੀ ਤੇ ਜੇ ਇੱਕ ਜਕਾਰਾ ਵੀਰ ਬੁਲਾ ਦਿਆ ਕਰੋ ਇੱਕ ਜਕਾਰਾ ਭੈਣਾ ਲੱਗੇਗਾ ਮਹਾਨ ਕੀਰਤਨ ਦਰਬਾਰ ਹੋ ਰਿਹਾ ਚੜ੍ਹਦੀ ਕਲਾ ਵਿੱਚ ਇੱਕ ਜਕਾਰਾ ਵੀਰ।
ਇੰਨੀ ਗਿਣਤੀ ਹੈ ਜੇ ਸਾਰੇ ਵੀਰ ਮਿਲ ਕੇ ਬੋਲੋ ਇੱਕ ਜਕਾਰਾ ਤੇ ਭੈਣਾ ਜਵਾਬ ਦੇਣ। ਇੱਕ ਜਕਾਰਾ ਪੈਣਾ ਵੀ ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ। ਭਗਤ ਨਾਮਦੇਵ ਜੀ ਨੂੰ ਅਨੇਕਾਂ ਵਾਰ ਵਾਹਿਗੁਰੂ ਦੇ ਦਰਸ਼ਨ ਹੋਏ, ਇੱਕ ਵਾਰ ਦੁਆਰਕਾ ਨਗਰੀ ਦੇ ਨੇੜੇ ਦਰਸ਼ਨ ਹੋਏ, ਪਠਾਨ ਦੇ ਰੂਪ ਵਿੱਚ ਸਿਰ 'ਤੇ ਪੱਗ ਬੰਨੀ ਹੋਈ, ਗੱਲਾਂ ਹੋਈਆਂ, ਪਛਾਣ ਲਿਆ ਆਪ ਵਾਹਿਗੁਰੂ ਜੀ ਮੈਨੂੰ ਦਰਸ਼ਨ ਦੇਣ ਆਏ, ਫਿਰ ਜਿਹੋ ਜਿਹਾ ਤੱਕਿਆ ਉਹੋ ਜਿਹਾ ਉਚਾਰਿਆ ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ। ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ ਬਲ ਬਲ ਜਾਓ ਹਾਂ ਬਲ ਬਲ ਜਾਓ ਬਲ ਬਲ ਜਾਓ ਹਾਂ ਬਲ ਬਲ ਜਾਓ ਨੀਕੀ ਤੇਰੀ ਬੇਗਾਰੀ ਹੱਲੇ ਤੇਰਾ ਨਾਮ ਨੀਕੀ ਤੇਰੀ ਬੇਗਾਰੀ ਹੱਲੇ ਤੇਰਾ ਨਾਮ ਖੂਬ ਤੇਰੀ ਪਗਰੀ ਕੁਜਾ ਆਮਦ ਕੁਜਾ ਰਫਤੀ ਕੁਜਾ ਮੇਰਾ ਵੀ ਕੁਜਾ ਆਮਦ ਕੁਜਾ ਰਫਤੀ ਕੁਜਾ ਮੇਰਾ ਵੀ ਦੁਆਰਕਾ ਨਗਰੀ ਰਾਸ ਬਗੋਈ ਦੁਆਰਕਾ ਨਗਰੀ ਰਾਸ ਬਗੋਈ ਦੁਆਰਕਾ ਨਗਰੀ ਰਾਸ ਬਗੋਈ ਦੁਆਰਕਾ ਨਗਰੀ ਰਾਸ ਬਗੋਈ ਖੂਬ ਤੇਰੀ
ਹਜ਼ਾਰ ਆਲਮ ਇੱਕ ਲਖਾਣਾ ਚੰਦੀ ਹਜ਼ਾਰ ਆਲਮ ਇੱਕ ਲਖਾਣ ਚੰਦੀ ਹਜ਼ਾਰ ਆਲਮ ਇੱਕ ਲਖਾਣਾ ਹਮ ਚਿੰਨੀ ਪਾਤਸ਼ਾਹਲੇ ਬਰਨਾ ਹਮ ਚਿੰਨੀ ਪਾਤਸ਼ਾਹਲੇ ਬਰਨਾ ਅਸਪਤ ਗਜਪਤ ਨਰਵੇ ਨਰਿੰਦ ਨਾਮ ਕੇ ਸਵਾਮੀ ਮੀਰ ਮੁਕੰਦ ਨਾਮੇ ਕੇ ਸਵਾਮੀ ਮੀਰ ਮੁਕੰਦ ਅਸਪਤ ਗਜਪਤ ਨਰਹੇ ਨਰਿੰਦ ਅਸਪਤ ਗਜਪਤ ਨਰਹਿ ਨਰਿੰਦ ਨਾਮ ਕੇ ਸਵਾਮੀ ਮੀਰ ਮੁਕੰਦ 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 ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ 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 ਦਵਾਰਕਾ ਨਗਰੀ ਕਾਹ ਕੇ ਮੰਗਲੇ ਦਵਾਰਕਾ ਨਗਰੀ ਕਾਹ ਕੇ ਮੰਗੋ ਦਵਾਰਕਾ ਨਗਰੀ ਕਾਹ ਕੇ ਮੰਗੋਲੇ ਦਵਾਰਕਾ ਨਗਰੀ ਕਾਹ ਕੇ ਮੰਗੋ ਤੇਰੀ ਪਗਰੀ ਮਿੱਠੇ ਤੇਰੇ ਬੋਲ ਤੇਰੀ ਪਗਰੀ ਮਿੱਠੇ ਤੇਰੇ ਬੋਲ ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ ਮਾਹੀ ਗੁਰੂ ਮਾਹੀ ਗੁਰੂ ਮਾਹੀ ਗੁਰੂ ਵਾਹੇ ਗੁਰੂ ਵਾਹੇ ਗੁਰੂ ਮਾਹੀ ਗੁਰੂ ਮਾਹੀ ਗੁਰੂ ਵਾਹੇ ਗੁਰੂ ਵਾਹਿਗੁਰੂ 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 ਵਗੇ ਗੁਰੂ ਵਾਹਿਗੁਰੂ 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 ਵਾਹਿਗੁਰੂ
हे गुरु बागे बागे गुरु जी खूब तेरी पगड़ी मीठे तेरे बो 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 ਇੱਕ ਜਕਾਰਾ ਪੈਣਾ ਵੀ ਕਰੋ ਰਸਨਾ ਪਵਿੱਤਰ ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ ਖੂਬ खूब तेरी पगड़ी मीठे तेरे बोल खूब तेरी पगड़ी मीठे तेरे बोल खूब जप वाहिगुरु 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 वाहेगुरु वाहेगुरु ਸੁਣ ਵੱਡ ਪਾਗੀਆ ਹਰਿ ਅੰਮ੍ਰਿਤ ਬਾਣੀ ਰਾਮ ਹਰਿ ਅੰਮ੍ਰਿਤ ਬਾਣੀ ਰਾਮ ਸੁਣ ਵੱਡ ਪਾਗੀਆ ਹਰਿ ਅੰਮ੍ਰਿਤ ਬਾਣੀ ਰਾਮ ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਸੁਣ ਵੱਡ ਪਾਗੀਆ ਹਰਿ ਅੰਮ੍ਰਿਤ ਬਾਣੀ ਰਾਮ ਸੁਣ ਵੱਡ ਪਾਗੀਆ ਅੰਮ੍ਰਿਤ ਬਾਣੀ ਰਾਮ
ਕਥ ਕਹਾਣੀ ਤਿੰਨੀ ਜਾਣੀ ਕਥ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ ਜਿਸ ਆਪ ਪ੍ਰਭ ਕਿਰਪਾ ਕਰੇ ਜਿਸ ਆਪ ਪ੍ਰਭ ਕਿਰਪਾ ਕਰੇ ਅਮਰ ਥੀਆ ਫਿਰ ਨਾ ਮੂਆ ਅਮਰ ਥੀਆ ਫਿਰ ਨਾ ਮੂਆ ਕਲ ਕਲੇਸ਼ਾ ਦੁੱਖ ਹਰੇ ਕਲ ਕਲੇਸ਼ਾ ਦੁੱਖ ਹਰੇ ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਸੁਣ ਬੜ ਪਾਗਿਆ ਹਰ ਅੰਮ੍ਰਿਤ ਬਾਣੀ ਰਾਮ ਸੁਣ ਬੜ ਪਾਗਿਆ ਹਰ ਅੰਮ੍ਰਿਤ ਬਾਣੀ ਰਾਮ ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਸੁਣ ਗੜ ਪਾਗਿਆ ਹਰ ਅੰਮ੍ਰਿਤ ਵਾਹੀ ਰਾਮ ਸੁਣ ਗੜ ਪਾਗਿਆ ਹਰ ਅੰਮ੍ਰਿਤ ਵਾਹੀ ਰਾਮ ਸ਼ਰਨ ਪਾਈ ਤਜ ਨਾ ਜਾਈ ਹਰ ਸ਼ਰਨ ਪਾਈ ਤਜ ਨਾ ਜਾਈ ਪ੍ਰਭ ਪ੍ਰੀਤ ਮਨ ਤਨ ਬਾਣੀ ਪ੍ਰਭ ਪ੍ਰੀਤ ਮਨ ਤਨ ਪਾਣੀ ਬਿਨਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ ਪਵਿੱਤਰ
ਅੰਮ੍ਰਿਤ ਬਾਣੀ ਪਵਿੱਤਰ ਅੰਮ੍ਰਿਤ ਬਾਣੀ ਬਿਨਵੰਤ ਨਾਨਕ ਸਦਾ ਗਾਈਏ ਬਿਨਵੰਤ ਨਾਨਕ ਸਦਾ ਗਾਈਏ ਪਵਿੱਤਰ ਅੰਮ੍ਰਿਤ ਬਾਣੀ ਪਵਿੱਤਰ ਅੰਮ੍ਰਿਤ ਬਾਣੀ ਜਿਨਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਜਿਨਕੋ ਕਦਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਸੁਣ ਵਟ ਪਾਗਿਆ ਹਰ ਅੰਮ੍ਰਿਤ ਬਾਣੀ ਰਾਮ ਸੁਣ ਵਟ ਪਾਗਿਆ ਹਰ ਅੰਮ੍ਰਿਤ ਬਾਣੀ ਰਾਮ ਜਿਨਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਜਿਨਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ ਸੁਣ ਵਡ ਪਾਗਿਆ ਹਰ ਅੰਮ੍ਰਿਤ ਬਾਣੀ ਰਾਮ ਸੁਣ ਵਡ ਪਾਗਿਆ ਹਰ ਅੰਮ੍ਰਿਤ ਬਾਣੀ ਰਾਮ ਸੁਣ ਵਡ ਪਾਗਿਆ ਹਰ ਅੰਮ੍ਰਿਤ ਬਾਣੀ ਰਾਮ ਹਰ ਅੰਮ੍ਰਿਤ ਬਾਣੀ ਰਾਮ ਹਰ ਅੰਮ੍ਰਿਤ ਬਾਣੀ ਰਾਮ ਵਾਹਿਗੁਰੂ ਵਾਹਿਗੁਰੂ ਉੱਚੀ ਜਪੋ ਵਾਹਿਗੁਰੂ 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 ਵਾਹਿਗੁਰੂ
ਜਦੋਂ ਮਾਤਾ ਦੇ ਗਰਭ ਦੇ ਵਿੱਚ ਰੱਬ ਅੱਗੇ ਅਰਦਾਸ ਕਰ ਰਹੇ ਸੀ ਸੱਚੇ ਪਾਤਸ਼ਾਹ, ਇਸ ਘੋਰ ਤਪਸ਼ ਵਿੱਚੋਂ ਬਾਹਰ ਕੱਢੋ, ਕਦੇ ਤੁਹਾਨੂੰ ਭੁੱਲਾਂਗੇ ਨਹੀਂ, ਕਦੇ ਨਹੀਂ ਭੁੱਲਾਂਗਾ। ਪਰ ਜਿਵੇਂ ਹੀ ਜਨਮ ਹੋਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਏ। ਜਨਮ ਹੁੰਦਿਆਂ ਵੱਡੇ ਹੋਏ ਲਿਵ ਨਿਰੰਕਾਰ ਨਾਲੋਂ ਟੁੱਟ ਕੇ ਸੰਸਾਰ ਨਾਲ ਜੁੜ ਗਈ। ਸਤਿਗੁਰੂ ਜੀ ਬੇਨਤੀ ਕਰਦੇ ਨੇ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਜਿਵੇਂ ਮਾਂ ਦੇ ਗਰਭ ਦੇ ਵਿੱਚ ਘੋਰ ਤਪਸ਼ ਸੀ, ਬਾਹਰ ਮਾਇਆ ਦੀ ਅਗਨ ਉਸ ਤੋਂ ਵੀ ਡਾਢੀ ਹੈ। ਜੈਸੀ ਅਗਨ ਉਧਰ ਮੈਂ ਤੈਸੀ ਬਾਹਰ ਮਾਇਆ। ਸੱਚੇ ਪਾਤਸ਼ਾਹ ਇਸ ਸੰਸਾਰ 'ਤੇ ਵੀ ਕਿਰਪਾ ਕਰੋ, ਵਿਕਾਰਾਂ ਦੀ ਅੱਗ, ਗੁਨਾਹਾਂ ਦੀ ਅੱਗ, ਮਾਇਆ ਦੀ ਅੱਗ ਤੋਂ ਬਚਾ ਲਓ। ਆਪਣਾ ਸਿਮਰਨ ਦੇ ਪ੍ਰਤਪਾਲਿਆ ਉਹ ਸਗਲ ਘਟਾਂ ਕਾ ਮਾਲਕ ਆ, ਸਾਰੇ ਘਟਾਂ ਜੀਵਾਂ ਦੀ ਮਾਲਕ, ਕਿਰਪਾ ਕਰ ਸਾਡੀ ਬਾਂਹ ਪਕੜ। ਬੇਨਤੀ ਕਰ ਰਹੇ ਨੇ ਸਤਿਗੁਰੂ ਜੀ, ਆਓ ਆਪਾਂ ਵੀ ਕਰੀਏ ਬੇਨਤੀ। ਮਾਲਿਕਾ ਉਹ ਸਗਲ ਘਟਾਂ ਕਾ ਮਾਲਿਕਾ, ਉਹ ਸਗਲ ਘਟਾਂ ਕਾ ਮਾਲਿਕਾ। ਗਰਭ ਅਗਨ ਮੈਂ ਚਰਨ ਕਮਲ ਸਰਨਾਈ ਆਇਆ, ਸਾਧ ਸੰਗ ਹੈ ਹਰ ਜਸ ਗਾਇਆ। ਚਰਨ ਕਮਲ ਸਰਨਾਈ ਆਇਆ, ਸਾਧ ਸੰਗ ਹੈ ਹਰ ਜਸ ਗਾਇਆ। ਜਨਮ ਮਰਨ ਸਭ ਦੁੱਖ ਨਿਵਾਰੇ, ਜਪ ਘਰ ਘਰ ਪਉ ਨਹੀਂ ਕਾਲ ਕਾ। ਆ
ਜਪ ਹਰ ਹਰ ਪੌਣਗੀ ਕਾਲ ਕਾ ਜਪ ਹਰ ਹਰ ਪੌਣਗੀ ਕਾਲ ਕਾ ਆਪਣਾ ਸਿਮਰਨ ਦੇ ਪ੍ਰਤ ਪਾਲਿਆ ਸਗਲ ਘਟਾ ਮਾਲਿਕਾ ਉਹ ਸਗਲ ਘਟਾਂਗਾ ਵਾਹਿਗੁਰੂ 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 ਬੇਨਤੀ ਹੈ, ਸ਼ਬਦ ਪੜ੍ਹਨ ਤੋਂ ਪਹਿਲਾਂ ਬੇਨਤੀ ਕਰਾਂ ਕਿ ਛੋਟੇ ਵੱਡੇ ਸਾਰੇ ਬੱਚੇ ਬੱਚੀਆਂ ਜਿੰਨੇ ਵੀ ਸੰਗਤ ਵਿੱਚ ਨੇ ਜਾਂ ਬਾਹਰ ਨੇ, ਬੇਨਤੀ ਹੈ ਜਲਦੀ ਤੋਂ ਜਲਦੀ ਸਾਰੇ ਬੱਚੇ ਅੱਗੇ ਆ ਕੇ ਬੈਠ ਜਾਣ। ਬੱਚਿਆਂ ਨੂੰ ਅਸੀਂ ਕੀਰਤਨ ਕਰਾਉਣਾ ਚਾਹੁੰਦੇ ਹਾਂ 2-4 ਮਿੰਟ। ਜਿੰਨੇ ਵੀ ਬੱਚੇ ਸੰਗਤ ਵਿੱਚ ਬੈਠੇ ਨੇ, ਵੀਰਾਂ ਕੋਲ, ਭੈਣਾਂ ਕੋਲ ਜਾਂ ਬਾਹਰ, ਬੇਨਤੀ ਹੈ ਬੱਚਿਓ ਜਲਦੀ ਤੋਂ ਜਲਦੀ ਸਾਰੇ ਬੱਚੇ ਅੱਗੇ ਆ ਕੇ ਬੈਠ ਜਾਓ। ਸਾਰੇ ਬੱਚੇ, ਵੱਡੇ ਛੋਟੇ ਬੱਚੇ ਬੱਚੀਆਂ ਸਾਰੇ, ਜਿਹੜੇ ਬੱਚੇ ਬਾਹਰ ਮੇਰੀ ਆਵਾਜ਼ ਸੁਣਦੇ ਨੇ
ਉਹ ਵੀ ਬੱਚੇ ਸਾਰੇ ਅੰਦਰ ਆ ਜਾਣ। ਬੱਚਿਓ ਇਹ 5-7 ਮਿੰਟ ਦਾ ਪ੍ਰੋਗਰਾਮ ਤੁਹਾਡਾ ਹੈ। ਜਿੰਨੇ ਬੱਚੇ ਬਾਹਰ ਨੇ ਮੇਰੀ ਆਵਾਜ਼ ਸੁਣ ਰਹੇ ਸਾਰੇ ਬੱਚੇ ਜਲਦੀ ਤੋਂ ਜਲਦੀ ਉਹ ਵੀ ਦਰਬਾਰ ਵਿੱਚ ਅੱਗੇ ਆ ਕੇ ਬੈਠੋ। ਬੱਚੇ ਆ ਰਹੇ ਨੇ, ਕਾਫੀ ਬੱਚੇ ਅੱਗੇ ਆ ਕੇ ਬੈਠ ਗਏ ਨੇ। ਸੋ ਬੱਚਿਓ, ਜਿਹੜਾ ਆਪਾਂ ਇਹ ਕੀਰਤਨ ਕਰਾਂਗੇ, ਇਹ ਬਾਣੀ ਸਾਡੇ ਫਸਟ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਬਾਣੀ। ਸੋ ਅਸੀਂ ਅੱਗੇ ਅੱਗੇ ਗਾਵਾਂਗੇ, ਪਿੱਛੇ ਪਿੱਛੇ ਸਾਰੇ ਬੱਚਿਆਂ ਨੇ ਗਾਣਾ ਹੈ। ਉਸ ਤੋਂ ਪਹਿਲਾਂ ਆਓ ਇੱਕ ਵਾਰ ਸਾਰੇ ਪੜ੍ਹ ਲਈਏ, ਅੱਗੇ ਅੱਗੇ ਅਸੀਂ ਔਰ ਪਿੱਛੇ ਪਿੱਛੇ ਬੱਚੇ ਔਰ ਸਾਰੀ ਸੰਗਤ ਨਾਲ ਮਿਲ ਕੇ ਜਪੋ। ਇੱਕ ਓਅੰਕਾਰ, ਇੱਕ ਓਅੰਕਾਰ, ਇੱਕ ਓਅੰਕਾਰ, ਇੱਕ ਓਅੰਕਾਰ, ਸਤਨਾਮ, ਸਤਨਾਮ, ਕਰਤਾ ਪੁਰਖ, ਕਰਤਾ ਪੁਰਖ, ਨਿਰਭਉ, ਨਿਰਭਉ, ਨਿਰਵੈਰ, ਨਿਰਵੈਰ, ਅਕਾਲ ਮੂਰਤ, ਅਕਾਲ ਮੂਰਤ, ਅਜੂਨੀ ਸੈਭੰ, ਅਜੂਨੀ ਸੈਭੰ, ਗੁਰ ਪ੍ਰਸਾਦ, ਗੁਰ ਪ੍ਰਸਾਦ, ਜਪ, ਜਪ, ਆਦ ਸੱਚ, ਆਦ ਸੱਚ, ਜੁਗਾਦ ਸੱਚ, ਜੁਗਾਦ ਸੱਚ, ਹੈਪੀ ਸੱਚ, ਹੈਪੀ ਸੱਚ, ਨਾਨਕ ਹੋਸੀ ਭੀ ਸੱਚ, ਹੋਸੀ ਭੀ ਸੱਚ। ਆਓ ਇੱਕ ਵਾਰ ਸਾਰੇ ਪੜ੍ਹੀਏ। ਇੱਕ ਓਅੰਕਾਰ, ਇੱਕ ਓਅੰਕਾਰ, ਇੱਕ ਓਅੰਕਾਰ, ਇੱਕ ਓਅੰਕਾਰ, ਸਤਿਨਾਮ, ਸਤਿਨਾਮ, ਕਰਤਾ ਪੁਰਖ, ਕਰਤਾ ਪੁਰਖ, ਨਿਰਭਉ ਨਿਰਵੈਰ, ਨਿਰਭਉ ਨਿਰਵੈਰ, ਅਕਾਲ ਮੂਰਤ, ਅਕਾਲ ਮੂਰਤ, ਅਜੂਨੀ ਸੈਭੰ ਗੁਰਪ੍ਰਸਾਦ, ਅਜੂਨੀ ਸੈਭੰ ਗੁਰਪ੍ਰਸਾਦ, ਜਪ ਆਦ ਸੱਚ, ਜੁਗਾਦ ਸੱਚ, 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 ਹੈਪੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਪਹਿਲੀ ਵਾਰ ਸੀ ਟਿਊਨ ਪਤਾ ਲੱਗ ਗਈ ਹੈ। ਹੁਣ ਬੱਚਿਆਂ ਨਾਲ ਸਾਰੀ ਸੰਗਤ ਗਾਵੇ। ਇੱਕ ਓਅੰਕਾਰ, ਇੱਕ ਓਅੰਕਾਰ, ਸਤਿਨਾਮ, ਕਰਤਾ ਪੁਰਖ, ਨਿਰਭਉ ਨਿਰਵੈਰ,
ਅਕਾਲ ਮੂਰਤ ਅਜੁਨੀ ਸੈਭੰ ਗੁਰ ਪ੍ਰਸਾਦ ਅਜੁਨੀ ਸੈਭੰ ਜਬ ਆਦ ਸੱਚ ਜੁਗਾਦ ਸੱਚ ਜਬ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਵਾਹਿਗੁਰੂ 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 ਵਾਹਿ ਵਾਹਿਗੁਰੂ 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 ਇਸੇ ਤਰ੍ਹਾਂ ਆਗੇ ਆਪਈ ਅਕਾਲ ਕੀ ਤਵੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਆਪਾਂ ਸਾਰੇ ਜਪਾਂਗੇ ਪਰ ਜਿੱਥੇ ਜਕਾਰਾ ਆਵੇਗਾ ਬੋਲੇ ਸੋਨਹਾਲ ਦਾ ਉੱਥੇ ਸਾਰਿਆਂ ਨੇ ਉੱਚੀ ਬਾਂਹ ਕਰਕੇ ਸਤਿ ਸ਼੍ਰੀ ਅਕਾਲ ਉੱਚੀ ਬੋਲਣਾ ਇਸ ਦਾ ਮਤਲਬ ਬਾਬਾ ਜੀ ਸਾਡੇ ਬੱਚਿਆਂ ਦੀ ਬਾਹਾਂ ਪਕੜ ਲਓ ਇਸ ਭਾਵਨਾ ਸ਼ਰਧਾ ਨਾਲ ਸਾਰੀ ਸੰਗਤ ਨੇ ਔਰ ਬੱਚਿਆਂ ਨੇ ਉੱਚੀ ਬਾਂਹ ਕਰਕੇ ਜਕਾਰਾ ਬੁਲਾਉਣਾ ਅਕਾਲ ਕੀ ਤਵੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਮਾਨਿਓ ਗ੍ਰੰਥ ਆਗੇ ਆਪੇ ਅਕਾਲ ਕੀ ਤਵੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਮਾਨਿਓ ਗ੍ਰੰਥ ਬੋਲੇ ਸੁਣੇ ਲਾਲ ਸ੍ਰੀ ਅਕਾਲ ਬਸ ਇਸੇ ਤਰ੍ਹਾਂ ਹੋਰ ਵੀ ਚੜ੍ਹਦੀ ਕਲਾ ਵਿੱਚ ਸਤਿ ਸ੍ਰੀ ਅਕਾਲ ਔਰ ਉੱਚੀ ਬਾਂਹ ਕਰਕੇ ਬੋਲੇ ਸੁਣੇ ਹਾਲ ਸ੍ਰੀ ਅਕਾਲ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਪ੍ਰਗਟ ਗੁਰਾਂ ਕੀ ਦੇ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ ਖੋਜ ਸ਼ਬਦ ਮੈਂ ਲੇ ਆਗੇ ਆਪਈ ਅਕਾਲ ਕੀ ਤਵੈ ਚਲਾਇਓ ਪੰਥ ਸਭ ਸਿੱਖ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਮਾਨਿਓ ਗ੍ਰੰਥ
करेगा खालसा, आकी रहे न कोए, आकी रहे न कोए, राज करेगा खालसा, आकी रहे न कोए, आकी रहे न कोए, पार होए सब मिलेंगे बचे शरण जो होए, बचे शरण जो होए, आ गया भई अकाल की तबे चलायो पंथ, सब से कल को हुकम है गुरु मान्यो ग्रंथ, गुरु मान्यो ग्रंथ, आगे अपई अकाल की तबे चलायो पंथ, सबसे कन को हुकम है गुरु मान्यो ग्रंथ, गुरु मान्यो बोले सुने वाल श्री अकाल, बोले सुने वाल श्री अकाल, बोले सुने एक जकारा सारे वीर मिल के बोलन ते सारी संगत जवाब देवे, सारे वीर एक जकारा सारिया भैणा मिल के बोलन ते बाकी संगत जवाब देवे, एक जकारा सारे बच्चे मिल के बोलन ते बाकी संगत जवाब देवे, सारे बच्चे वाहिगुरु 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 मिठ बोलड़ा मिठ बोलड़ा जी, मिठ बोलड़ा Thank you.
मिठ बोलड़ा मिठ बोलड़ा जी मिठ बोलड़ा मिठ बोलड़ा मिठ बोलड़ा जी मिठ बोलड़ा हर सजन स्वामी मोरा हर सजन स्वामी मोरा कदे ना बोले कौरा समल थकी जी ओ कदे ना बोले कौरा मिठ बोलड़ा मिठ बोलड़ा दी मिठ बोलड़ा मिठ बोलड़ा मिठ बोलड़ा बोल न जाने पूरन भगवान औगण को न चितारे औगण को न चितारे कड़ा बोल न जाने पूरन भगवान औगण को न चितारे औगण को न चितारे पतित पावन हर बिरद सदाए इक तिल नहीं पलने काले तिल नहीं पलने काले पतित पवन हर बिरद सदाए इक तिल नहीं पन्ने काले मिठ बोलड़ा मिठ बोलड़ा दी मिठ बोलड़ा मिठ बोलड़ा मिठ बोलड़ा जी मिठ बोलड़ा हर सजन स्वामी मोरा हर सजन स्वामी मोरा कह
दिन भूले तोरा हो समलता की जी मिठ बोलड़ा दी मिठ बोलड़ा मिठ बोलड़ा मिठ बोलड़ा दी मिठ बोलड़ा कट कट वासी सर्ब निवासी नेरे ही ते नेरा नेरे ही ते नेरा कट कट वासी सर्ब निवासी नेरे ही ते नेरा नानक दास सदा शरणागत हर अमृत सजन मेरा हर अमृत सजन मेरा सजन मेरा मेरा अमृत सजन मेरा कट कट वासी सर्ब निवासी नेरे ही ते नेरा नेरे ही ते नेरा कट कट वासी सर्ब निवासी नेरे ही ते नेरा नेरे ही ते नेरा नानक दास सदा शरणागत हर अमृत सजन मेरा नानक दास सदा शरणागत हर अमृत सजन मेरा मिठ बोलड़ा दी मिठ बोलड़ा मिठ बोलड़ा मिठ बोलड़ा हरि सजन स्वामी मोरा हरि सजन स्वामी मोरा हो संभलता की दी मोह कद न बोले तोरा की
मिठ बोलड़ा मिठ बोलड़ा दी मिठ बोलड़ा मिठ बोलड़ा मिठ बोलड़ा दी मिठ बोलड़ा वाहेगुरु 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 मिठ बोलड़ा दी वाहेगुरु वाहेगुरु हर सज्जन वाहेगुरु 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 ओ कदे ना ना वाहेगुरु ओ कदे ना भूले वाहेगुरु ओ कदे ना भूले वाहेगुरु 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 मिठ बोलड़ा मिठ बोलड़ा दी मिठ कथा कीर्तन ਸਾਰੇ ਬੁਲਾਉਣੇ ਚਾਹੁੰਦੇ ਹੋ ਇੱਕ ਜਕਾਰਾ ਸਾਰੇ ਵੀਰ ਮਿਲ ਕੇ ਬੋਲੋ ਇੱਕ ਜਕਾਰਾ ਭੈਣਾਂ ਮਿਲ ਕੇ ਬੋਲੋ ਗੁਰੂ ਦੀ ਬਖਸ਼ਿਸ਼ ਦੁਆਰਾ ਜੋ ਸਤਿਗੁਰੂ ਜੀ ਦਾ ਬਾਣੀ ਗੁਰੂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਜੀ ਇਹ ਬਾਣੀ ਦਾ ਗਿਆਨ ਪ੍ਰਕਾਸ਼ ਸਾਡੇ
ਹਿਰਦੇ ਅੰਦਰ ਹੋ ਜਾਏ, ਮਨ ਵਿੱਚ ਹੋ ਜਾਏ, ਉਸੇ ਦੇ ਯਤਨ ਹੋ ਰਹੇ ਨੇ। ਬਸ ਇੰਨੀ ਬੇਨਤੀ ਹੈ। ਇੱਕ ਸਿਰਫ ਇਹ ਨਹੀਂ ਕੰਨ ਰਸ ਬਣ ਕੇ ਰਹਿ ਜਾਏ ਕਿ ਕੀਰਤਨ ਸੁਣਿਆ, ਬੜਾ ਚੰਗਾ ਗਾਇਆ, ਜਾਂ ਗਿਆਨੀ ਜੀ ਨੇ ਬੜੇ ਸੋਹਣੇ ਬਚਨ ਕਹੇ, ਜਿਨ ਸੁਣ ਮੰਨੇ ਅੜੀ ਅਕੱਥ ਕਹਾਣੀ ਰਾਮ। ਜਿਨ੍ਹਾਂ ਨੇ ਬਾਣੀ ਨੂੰ ਪੜ੍ਹ ਕੇ ਸੁਣ ਕੇ ਫਿਰ ਮੰਨ ਲਿਆ ਨਾ, ਉਹਨਾਂ ਦੀ ਜੀਵਨ ਕਹਾਣੀ ਅਕੱਥ ਹੋ ਜਾਏਗੀ, ਕਹਿਣ ਤੋਂ ਬਾਹਰ ਹੋ ਜਾਏਗੀ। ਕੋਟਾਨ ਕੋਟਾਨ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਦਾ, ਸਤਿਗੁਰੂ ਜੀ ਦਾ ਏ, ਜਿਨ੍ਹਾਂ ਨੇ ਸਾਡੇ ਨਿਮਾਣਿਆਂ ਦੀ ਡਿਊਟੀ ਲਾਈ ਹੈ। ਆਪ ਜਪੋ ਅਵਰੈ ਨਾਮ ਜਪਾਓ, ਸ਼ੁਕਰਾਨਾ ਹੈ ਸ਼ੁਕਰਾਨਾ ਹੈ। ਇੱਕ ਦੂਏ ਚੜ੍ਹਦੀ ਆ ਸੋਹਣੇ ਸੋਹਣੇ ਕੀਰਤਨੀਏ ਭਾਈ ਹਰਪਿੰਦਰ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਵਾਲੇ, ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਜੋ ਕਮੇਟੀ ਨਾਲ ਮਿਲ ਕੇ ਉਪਰਾਲਾ ਕਰ ਰਹੇ ਨੇ ਸੋਹਣਾ, ਅਤੇ ਸਾਡੇ ਅਤਿ ਸਤਿਕਾਰਯੋਗ ਗਿਆਨੀ ਜੀ ਗਿਆਨੀ ਪਿੰਦਰਪਾਲ ਸਿੰਘ ਜੀ, ਵਰਲਡ ਵਾਈਡ ਵਿਚਰ ਕੇ ਸੰਗਤਾਂ ਨੂੰ ਗੁਰਬਾਣੀ ਗਿਆਨ ਨਾਲ ਜੋੜ ਰਹੇ ਨੇ। ਆਓ ਸਰਵਣ ਕਰੀਏ ਜੀ, ਜੀ ਆਇਆਂ ਨੂੰ ਪਿਆਰ ਸਹਿਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।